What is up, everyone? Welcome back to my channel. Hope everyone is doing fantastic, staying safe and sound. Excuse the mess, over here because I'm about to make my breakfast, and it's already, I think, it's already 2 p.m. in the afternoon, and this is gonna be my first meal. So yeah. Before I proceed with the vlog, let me make some breakfast, and we'll. The final product. ਇਹ ਤਾਂ ਬਣ ਗਿਆ ਆਪਣਾ ਬ੍ਰੈਕਫਾਸਟ एवरीवन, ਤੇ ਹੁਣ ਮੈਂ ਇਹਨੂੰ ਜਲਦੀ ਖਾ ਲਵਾਂ ਤੇ એનર્ਜੀ ਵਾਪਸ ਲੈ ਕੇ ਆਈਏ, ਕਿਉਂਕਿ ਮੇਰਾ ਢਿੱਡ ਬਹੁਤ ਦੁਖੀ ਜਾਂਦਾ ਤੇ ਮੇਰੇ ਤੋਂ ਚੰਗੀ ਤਰ੍ਹਾਂ ਹੁਣ ਤਾਂ ਬੋਲ ਵੀ ਨਹੀਂ ਹੁੰਦਾ ਹੈਗਾ। ਆਪਾਂ ਮਿਲਦੇ ਆਂ ਜਲਦੀ ਹੀ। Alright guys, so we are back after eating the breakfast, and we are going to talk about, sorry about that, we are going to talk about the basement, everything you need to know before moving to a basement. So ਮੈਨੂੰ ਬਹੁਤ ਜਣੇ ਪੁੱਛਦੇ ਆ ਕਿ why basement, ਹਨਾ, ਵੀ ਤੁਸੀਂ ਬੇਸਮੈਂਟ ਦੇ ਵਿੱਚ ਕਿਉਂ ਰਹਿੰਦੇ, ਕਿਉਂਕਿ ਇੱਥੇ ਕਈ ਇੱਦਾਂ ਦੇ ਵੀ ਬੰਦੇ ਹੈਗੇ ਆ ਕਿ ਬੇਸਮੈਂਟ ਨੂੰ ਲਾਈਕ ਨਹੀਂ ਕਰਦੇ ਹੈਗੇ, ਬਟ for me as an international student and then a worker, basement, I prefer basement because ਉਹਦਾ ਰੈਂਟ ਘੱਟ ਹੁੰਦਾ ਵਾ, ਹਨਾ, ਕਈਆਂ ਤੇ ਜ਼ਿਆਦਾ ਵੀ ਹੁੰਦਾ ਪਰ ਮੈਜੋਰਿਟੀ ਤਾਂ ਘੱਟ ਹੀ ਹੁੰਦਾ ਰੈਂਟ ਇਹਨਾਂ ਦਾ। ਤੇ ਉਸ ਤੋਂ ਬਾਅਦ which ਮਤਲਬ ਕਿ ਇਹੀ ਤਾਂ ਸਾਨੂੰ ਮੇਨ ਡੀਲ ਹੁੰਦੀ ਹੈ ਸਾਡੀ ਆਪਣੇ ਇੰਟਰਨੈਸ਼ਨਲ ਸਟੂਡੈਂਟ ਦੀ, ਹਨਾ, ਕਿ ਸਾਨੂੰ ਆਪਣੇ ਘੱਟ ਪੈਸਿਆਂ ਵਾਲਾ ਮਿਲੇ। ਕਈ ਹੁੰਦੇ ਜ਼ਿਆਦਾ ਪੈਸਿਆਂ ਵਾਲਾ, ਪਰ ਪਰਸਨਲੀ ਮੈਂ ਤਾਂ ਵੀ ਪੈਸੇ ਸੇਵ ਕਰਨ ਦੀ ਟਰਾਈ ਕਰਦਾ, ਹਨਾ, ਤੇ ਆਮ ਸ਼ੋਰ ਕਿ ਆਪਣੇ ਬਾਕੀ ਵੀ ਇਹੀ ਟਰਾਈ ਕਰਦੇ ਹੋਣੇ ਆ। ਤੇ ਗਾਇਸ, ਬੇਸਮੈਂਟ ਬਦਲਣ ਤੋਂ ਪਹਿਲਾਂ ਤੁਸੀਂ ਹਮੇਸ਼ਾ ਕੰਸੀਡਰ ਕਰਿਓ ਕਿ ਮਤਲਬ ਕਿ ਬੇਸਮੈਂਟ ਕਿੱਦਾਂ ਦੀ ਹੈ ਥੱਲਿਓ, ਨਾ। ਆਪਾਂ ਮਤਲਬ ਕਿ ਇਹ ਨਹੀਂ ਦੇਖਣਾ ਹੈਗਾ ਵੀ ਉਹ ਸਸਤੀ ਆਪਾਂ ਨੂੰ ਮਿਲਦੀ ਪਈ ਆ, ਬਟ ਦੈਨ ਜਿਹੜੇ ਬੇਸਮੈਂਟ ਦਾ ਹਾਲਾਤ ਵਾ, ਜੋ ਬੇਸਮੈਂਟ ਦਾ ਹਾਲਾਤ ਉਹ ਬਹੁਤ ਹੀ ਮਤਲਬ ਕਿ ਭੈੜਾ ਹੋਵੇ, ਸਾਫ਼ ਸਫਾਈ ਨਾ ਹੋਵੇ, ਬਹੁਤ ਹੀ ਕੰਜੈਸਟਡ ਹੋਇਆ ਨਾ, ਇਹ ਚੀਜ਼ਾਂ ਆਪਾਂ ਚਾਹੁੰਦੇ ਨਹੀਂ ਹੈਗੇ। ਜੋ ਬਹੁਤ ਹੀ ਮਤਲਬ ਕਿ ਜੇ ਆਪਾਂ ਸ਼ੇਅਰਿੰਗ 'ਚ ਵੀ ਰਹਿੰਦੇ ਹਾਂ, ਬਹੁਤ ਜ਼ਿਆਦਾ ਬੰਦੇ ਨਾ ਰਹਿੰਦੇ ਹੋਵੇ ਵਿੱਚ, ਕਿਉਂਕਿ ਜਿੰਨੇ ਜ਼ਿਆਦਾ ਬੰਦੇ ਰਹਿੰਦੇ ਹੋਵੇ ਤਾਂ ਉਨਾ ਜ਼ਿਆਦਾ ਹੀ ਘਸਮਾਣਾ ਪੈਂਦਾ, ਉਨਾ ਜ਼ਿਆਦਾ ਹੀ ਕੌਨਫਲਿਕਟ ਵੀ ਹੁੰਦਾ ਵਾ ਨਿਆਣਿਆਂ ਨਾਲ। ਇਹ ਤਾਂ ਮੈਂ ਐਕਸਪੀਰੀਅੰਸ ਨਾਲ ਹੀ ਬੋਲਦਾ, ਕਿਉਂਕਿ ਮੈਂ ਵੀ ਪਹਿਲਾਂ ਸ਼ੇਅਰਿੰਗ ਦੇ ਵਿੱਚ ਰਹਿੰਦਾ ਹੁੰਦਾ ਸੀਗਾ, ਤੇ ਹੁਣ ਤਾਂ ਮੈਂ ਫੈਮਿਲੀ ਨਾਲ ਰਹਿੰਦਾ, ਪਰ ਪਹਿਲਾਂ ਮੈਂ ਸ਼ੇਅਰਿੰਗ ਦੇ ਵਿੱਚ ਰਹਿੰਦਾ ਸੀ। ਸੋ ਆਈ ਡਿਡਨਟ ਲਾਈਕ ਦੈਟ, ਤੇ ਪ੍ਰਾਈਵੇਸੀ ਨਾਂ ਦੀ ਮਤਲਬ ਕਿ ਘੱਟ ਹੀ ਚੀਜ਼ ਸੀਗੀ। ਉਦੋਂ ਵੀ ਤਾਂ ਖਾਣੇ ਵਗੈਰਾ ਦਾ ਵੀ ਇਸ਼ੂ ਹੋ ਜਾਂਦਾ ਸੀਗਾ ਨਾ, ਤੇ ਮੈਂ ਆਪਣੇ ਲਈ ਗਰੋਸਰੀ ਲੈ ਕੇ ਆਉਂਦਾ ਹੁੰਦਾ ਸੀਗਾ, ਤੇ ਉਹਨਾਂ ਨੇ ਵਿੱਚੋਂ ਚੁੱਕ ਲੈਣਾ, ਤੇ ਮੈਂ ਬਲੇਮ ਵੀ ਨਹੀਂ ਕਰ ਸਕਦਾ ਸੀਗਾ ਕਿਉਂਕਿ ਮੈਂ ਤਾਂ ਦੇਖਿਆ ਵੀ ਨਹੀਂ, ਹੈ ਨਾ। ਸੋ ਇੱਦਾਂ ਦੇ ਇਸ਼ੂ ਬਹੁਤ ਹੁੰਦੇ ਆ, ਤਾਂ ਇਸ ਕਰਕੇ ਬੰਦਾ ਮਤਲਬ ਕਿ ਘੱਟ ਹੀ ਜੇ ਮਤਲਬ ਕਿ ਸ਼ੇਅਰਿੰਗ ਦੇ ਵਿੱਚ ਜੇ ਲੈਣਾ ਹੋਵੇ ਨਾ, ਬੈਟਰ ਇਹ ਹੋਊਗਾ ਕਿ ਯੂ ਸ਼ੇਅਰ ਵਿਦ ਦ ਪੀਪਲ ਯੂ ਨੋ, ਨਾ ਕਿ ਮਤਲਬ ਕਿ ਸਟ੍ਰੇਂਜਰਾਂ ਦੇ ਨਾਲ, ਹੈ ਨਾ, ਜਦ ਤੁਹਾਡੇ ਕਲਾਸਮੇਟ ਹੋ ਗਏ ਜਾਂ ਸਕੂਲਮੇਟ ਵਟਐਵਰ ਲਾਈਕ ਦੈਟ, ਹੈ ਨਾ। ਤੇ ਉਹ ਵੀ ਹੈਗਾ ਵਾ, ਤੇ ਤੁਸੀਂ ਕੰਸੀਡਰ ਕਰਿਓ ਆਪਣੇ, ਜਿੱਦਾਂ ਮੈਂ ਤਾਂ ਪਹਿਲੀ ਆਪਣੇ ਪ੍ਰੀਵੀਅਸ ਵਲੌਗ ਦੇ ਵਿੱਚ ਕਿਹਾ ਸੀਗਾ ਕਿ ਇਹ ਸਪੈਸੀਫਿਕ ਬੇਸਮੈਂਟ ਦੇ ਵਿੱਚ ਨਾ ਵਿੰਡੋ ਕੀਤੀ ਪਈ ਆ। ਸੋ ਦੇਰ ਆਰ ਅ ਲੋਟ ਆਫ ਵਿੰਡੋਜ਼, ਹੈ ਨਾ। ਤੇ ਇਹ ਮਤਲਬ ਕਿ ਸਾਰੀਆਂ ਬੇਸਮੈਂਟਾਂ ਦੇ ਵਿੱਚ ਤਾਂ ਤੁਹਾਨੂੰ ਨਹੀਂ ਮਿਲਣਾ ਹੈਗਾ, ਬਟ ਤੁਸੀਂ ਟਰਾਈ ਕਰਿਓ, ਜਿਹੜੀ ਵੀ ਤੁਸੀਂ ਬੇਸਮੈਂਟ ਵੱਲ ਕੀ ਲੱਭਦੇ ਪਏ ਹੋਗੇ ਨਾ, ਉਹਦੇ ਵਿੱਚ ਤੁਸੀਂ ਵਿੰਡੋ ਤਾਂ ਜ਼ਰੂਰ ਕੰਸੀਡਰ ਕਰਿਓ, ਕਿ ਜੇ ਵਿੰਡੋ ਨਾ ਹੋਊਗੀ ਨਾ, ਇਹ ਡੀਲ ਬ੍ਰੇਕਰ ਤਾਂ ਨਹੀਂ ਹੈਗੀ ਕਈਆਂ ਲਈ, ਪਰ ਇਹ ਵਿੰਡੋ ਜੇ ਹੁੰਦੀ ਆ ਤੇ ਇਹ ਬਹੁਤ ਵੱਡਾ ਮਤਲਬ ਕਿ ਪ੍ਰੋ ਹੈਗਾ, ਹੈ ਨਾ, ਵੀ ਬਹੁਤ ਵੱਡੀ ਮਤਲਬ ਕਿ ਵਧੀਆ ਗੱਲ ਆ ਜੇ ਕਿਤੇ ਵਿੰਡੋ ਵੀ ਹੋਊਗੀ। ਐਂਡ ਬੀ ਅਵੇਅਰ ਆਫ ਦ ਇਨਕਲੂਸ਼ਨਸ ਦਾ ਮਤਲਬ ਕਿ ਉਹ ਤੁਹਾਨੂੰ ਕੀ ਦਿੰਦੇ ਪਏ ਆ ਨਾਲ, ਮਤਲਬ ਕਿ ਫ੍ਰੀ ਵਾਈਫਾਈ ਦਿੰਦੇ ਆ ਤੁਹਾਨੂੰ, ਫ੍ਰੀ ਲਾਂਡਰੀ ਤਾਂ ਮਤਲਬ ਕਿ ਦਿੰਦੇ ਹੁੰਦੇ ਹੀ ਆ ਨਾ ਹਮੇਸ਼ਾ, ਮਤਲਬ ਕਿ ਆਈ ਥਿੰਕ ਇਹ ਤਾਂ ਗਿਵਨ ਹੀ ਆ ਕਿ ਲਾਂਡਰੀ ਉਹਨਾਂ ਨੇ ਦੇਣੀ ਆ, ਬਟ ਕਦੇ ਵਾਈਫਾਈ ਦਾ ਵੀ ਪੰਗਾ ਪੈ ਜਾਂਦਾ ਹੁੰਦਾ ਵਾ ਕਿ ਉਹ ਵਾਈਫਾਈ ਇੰਕਲੂਡ ਨਹੀਂ ਕਰਦੇ ਹੁੰਦੇ ਹੈਗੇ ਨਾ, ਸੋ ਤੁਹਾਨੂੰ ਆਪਣੀ ਓਨ ਕਾਸਟ 'ਤੇ ਦੇਣਾ ਪੈਂਦਾ ਵਾ। ਸੋ ਉਹ ਵੀ ਹੈ ਇੱਕ ਚੀਜ਼। ਤੇ ਜਿਹਨਾਂ ਕੋਲ ਗੱਡੀਆਂ ਹੁੰਦੀਆਂ ਵਾ, ਕਈ ਵਾਰੀ ਉਹ ਪੇਡ ਪਾਰਕਿੰਗ ਕਰਦੇ ਹੁੰਦੇ ਆ, ਪਾਰਕਿੰਗ ਇੰਕਲੂਡਡ ਨਹੀਂ ਹੁੰਦੀ, ਜਾਂ ਤੁਸੀਂ ਸੜਕ 'ਤੇ ਉਹਨਾਂ ਨੇ ਕਹਿਣਾ ਵੀ ਤੁਸੀਂ ਸੜਕ ਤੇ ਮਤਲਬ ਕਿ ਹੈ ਨਾ ਪਾਰਕ ਕਰੋ, ਬਲਕਿ ਕਿ ਉਹਨਾਂ ਕੋਲ ਪਾਰਕਿੰਗ ਜਗ੍ਹਾ ਹੁੰਦੀ ਆ, ਬਸ ਪੈਸੇ ਲੈਣੇ ਹੁੰਦੇ ਉਹਨਾਂ ਨੇ, ਹੈ ਨਾ। ਐਂਡ ਫॉर ਇੰਟਰਨੈਸ਼ਨਲ ਸਟੂਡੈਂਟਸ ਅ ਫਰਨਿਸ਼ਡ ਬੇਸਮੈਂਟ ਇਜ਼ ਅ ਮਸਟ, ਬਟ ਲਾਈਕ ਅੱਜ ਕੱਲ੍ਹ ਕੋਵਿਡ ਮਤਲਬ ਕਿ ਚੱਲਦਾ ਪਿਆ ਵਾ ਜ਼ੋਰੋ ਜ਼ੋਰ, ਹੈ ਨਾ। ਸੋ ਇਹ
ਫਰਨਿਸ਼ਡ ਤੁਹਾਨੂੰ ਬੇਸਮੈਂਟ ਬਹੁਤ ਘੱਟ ਮਿਲਣੀਆਂ ਵਾ, ਜਦ ਫਰਨਿਸ਼ਡ ਅਪਾਰਟਮੈਂਟ ਬਹੁਤ ਘੱਟ ਮਿਲਣੇ ਤੁਹਾਨੂੰ। ਬਟ ਬਿਫੋਰ ਕੀ ਹੁੰਦਾ ਸੀਗਾ ਕਿ ਆਪਣੇ ਫਰਨਿਸ਼ਡ ਹੈ ਨਾ, ਫਰਨਿਸ਼ ਘੱਟ ਹੀ ਦਿੰਦੇ ਹੁੰਦੇ ਸੀਗੇ, ਬਟ ਜਿਹੜੇ ਦਿੰਦੇ ਹੁੰਦੇ ਸੀ ਫਿਰ ਉਹ ਵੀ ਥੋੜ੍ਹਾ ਸਮਾਨ ਦਿੰਦੇ ਹੁੰਦੇ ਸੀ, ਪਰ ਉਹਦੇ ਨਾਲ ਹੀ ਬਹੁਤ ਹੀ ਹੈਲਪ ਹੋ ਜਾਂਦੀ ਹੁੰਦੀ ਸੀਗੀ ਸਾਡੀ ਸਟੂਡੈਂਟਾਂ ਦੀ, ਹੈ ਨਾ। ਜਿੱਦਾਂ ਉਹਨਾਂ ਨੇ ਆਪਣੇ ਨਾਲ ਦੇ ਦੇਣਾ, ਬੈੱਡ ਦੇ ਦੇਣਾ, ਉਹਨਾਂ ਨੇ ਸਾਨੂੰ, ਹੈ ਨਾ, ਓਨਰਾਂ ਨੇ ਹੋਰ ਕੀ ਹੁਣ ਕੁਰਸੀਆਂ 2-3 ਦੇ ਦਿੰਦੇ ਹੁੰਦੇ ਸੀਗੇ। ਸੋ ਇਹਨਾਂ ਛੋਟੀਆਂ ਬਹੁਤ ਚੀਜ਼ਾਂ ਨਾਲ ਹੀ ਬਹੁਤ ਵੱਡੀ ਹੈਲਪ ਹੋ ਜਾਂਦੀ ਹੁੰਦੀ ਸੀ, ਕਿਉਂਕਿ ਸਟੂਡੈਂਟ ਦੇ ਹੱਥ ਤਾਂ ਪਹਿਲਾਂ ਹੀ ਟੈਟ ਹੁੰਦੇ ਨਾ ਮਨੀ ਵਾਈਜ਼। ਸੋ ਫਿਰ ਉਹਨਾਂ ਨੇ ਮਤਲਬ ਕਿ ਆਪਾਂ ਆਪਣਾ ਓਨ ਫਰਨੀਚਰ ਵੀ ਲੈਣਾ। ਸੋ ਬਹੁਤ ਮਤਲਬ ਕਿ ਜਿੱਦਾਂ ਮੈਂ ਕਿਹਾ ਵੀ ਬਹੁਤ ਭਾਰਾ ਲੱਗਣ ਲੱਗ ਪੈਂਦਾ ਹੈ ਨਾ। ਸੋ ਤੁਸੀਂ ਇਹ ਵੀ ਟਰਾਈ ਕਰਿਓ ਕਿ ਫਰਨਿਸ਼ਡ ਆਪਣੇ ਅਪਾਰਟਮੈਂਟ ਜਾਂ ਬੇਸਮੈਂਟ ਜਾਂ ਜੋ ਮਰਜ਼ੀ ਤੁਸੀਂ ਲੈਣਾ ਨਾ, ਫਰਨਿਸ਼ ਲਿਓ। ਅੱਜ ਕੱਲ੍ਹ ਦੇ ਮਤਲਬ ਕਿ ਇਸ ਵੇਲੇ ਤੁਹਾਨੂੰ ਮੁਸ਼ਕਿਲ ਮਿਲੂਗੀ ਫਰਨਿਸ਼ ਬਿਕੋਜ਼ ਆਫ ਕੋਵਿਡ, ਬਟ ਟਰਾਈ ਕਰਿਓ। ਜੇ ਅਗਰ ਨਹੀਂ ਤਾਂ ਫਿਰ ਤਾਂ ਲੈਣਾ ਪੈਣਾ ਹੀ ਆ ਤੁਹਾਨੂੰ ਗਾਈਸ, ਨੋ ਚੋਇਸ, ਹੈ ਨਾ। ਐਂਡ ਇਟਸ ਫॉर ਆਰ ਓਨ ਸੇਫਟੀ ਐਸ ਵੈਲ। ਸੋ ਅਗਰ ਫਰਨਿਸ਼ ਨਾ ਵੀ ਹੋਇਆ ਅਤੇ ਕੋਈ ਇੱਦਾਂ ਦੀ ਹੁਣ ਇਸ ਵੇਲੇ ਵੱਡੀ ਗੱਲ ਵੀ ਹੈ ਨਹੀਂ ਗੀ, ਕਿਉਂਕਿ ਆਪਣੀ ਓਨ ਸੇਫਟੀ ਕਰਕੇ ਆਪਾਂ ਸਮਾਨ ਲੈ ਵੀ ਸਕਦੇ ਹਾਂ ਨਾ। ਇਹਦੇ ਵਿੱਚ ਆਪਣੀ ਭਲਾਈ ਹੈ ਮਤਲਬ ਕਿ। ਅਤੇ ਮੋਸਟ ਆਪਣੇ ਇੰਪੋਰਟੈਂਟ ਥਿੰਗ ਕਿ ਦ ਯੂਟੀਲਿਟੀਜ਼। ਸੋ ਕਈ ਕੀ ਕਰਦੇ ਆ ਕਿ ਯੂਟੀਲਿਟੀਜ਼ ਇੰਕਲੂਡਡ ਨਹੀਂ ਹੁੰਦੇ ਹੈਗੇ, ਤਾਂ ਇਹ ਬਹੁਤ ਹੀ ਵੱਡਾ ਮਤਲਬ ਕਿ ਇਸ਼ੂ ਹੁੰਦਾ ਵਾ ਕਈਆਂ ਲਈ। ਆਈ ਥਿੰਕ ਮੈਜੋਰਿਟੀ ਲਈ ਇਹ ਬਹੁਤ ਵੱਡਾ ਇਸ਼ੂ ਹੁੰਦਾ। ਇਹ ਡਿਪੈਂਡ ਵੀ ਕਰਦਾ ਵਾ ਆਪਣੇ ਕਿੰਨਾ ਤੁਸੀਂ ਕਿਰਾਏ ਦਿੰਦੇ ਨਾ, ਕਿੰਨਾ ਤੁਹਾਡਾ ਰੈਂਟ ਹੈਗਾ ਵਾ। ਜੇ ਰੈਂਟ ਤੁਹਾਡਾ ਸਸਤਾ ਵਾ ਫਿਰ ਤਾਂ ਬੰਦਾ ਯੂਟੀਲਿਟੀਜ਼ ਵੀ ਦੇ ਦਿੰਦਾ ਵਾ, ਪਰ ਜੇ ਰੈਂਟ ਤੁਹਾਡਾ ਆਲਰੇਡੀ ਮਹਿੰਗਾ ਆ ਫਿਰ ਔਨ ਟਾਪ ਆਫ ਦੈਟ ਤੁਸੀਂ ਆਪਣੇ ਯੂਟੀਲਿਟੀਜ਼ ਵੀ ਦੇਣੀ ਆ। ਸੋ ਉਹ ਜ਼ਿਆਦਾ ਹੀ ਮਤਲਬ ਕਿ ਭਾਰਾ ਲੱਗਣ ਲੱਗ ਪੈਂਦਾ ਫਿਰ, ਹੈ ਨਾ। ਸੋ ਕਈ ਕੀ ਕਰਦੇ ਆ ਕਿ 50% ਯੂਟੀਲਿਟੀਜ਼ ਔਨ ਟਾਪ ਆਫ ਦ ਰੈਂਟ, ਯੂ ਨੋ, ਮੰਥਲੀ। ਸੋ 50% ਇਜ਼ ਅ ਲਾਟ। ਸੋ ਇਹ ਤੁਸੀਂ ਆਪਣੇ ਓਨਰ ਨਾਲ ਗੱਲ ਵੀ ਕਰ ਸਕਦੇ ਆ ਵੀ ਘਟਾ ਦੇਵੇ ਜਾਂ ਮਤਲਬ ਕਿ ਯੂਟੀਲਿਟੀਜ਼ ਇੰਕਲੂਡ ਕਰ ਦੇਵੇ, ਹੈ ਨਾ। ਇੱਦਾਂ ਤੁਸੀਂ ਨੈਗੋਸ਼ੀਏਟ ਕਰ ਸਕਦੇ ਆ, ਪਰ ਹਮੇਸ਼ਾ ਇਹੀ ਟਰਾਈ ਕਰਨਾ ਕਿ ਯੂਟੀਲਿਟੀਜ਼ ਇੰਕਲੂਡਡ ਵਾਲੀ ਹੀ ਬੇਸਮੈਂਟ ਤੁਸੀਂ ਲੱਭਿਓ, ਅਤੇ ਅਗਰ ਲੱਭ ਸਕਦੇ ਆ, ਹੈ ਨਾ। So if you're enjoying so far, please do gently hit that subscribe button below, and don't forget to like this video, maybe later or right now, it's all up to you. And comment down below if you have any suggestions on what videos should I make, or if you want me to make more videos surrounding this topic or whatever. It's all up to you. And finally, moving on to the last thing that you should consider before moving to a basement. So the last thing to consider is the location. Location plays a very big role, you know, when moving somewhere. Apartment, basement, condominium, ਜਿੱਥੇ ਵੀ ਮਰਜ਼ੀ ਤੁਸੀਂ ਮੂਵ ਹੋਣਾ ਗਾਇਸ, ਲੋਕੇਸ਼ਨ ਬਹੁਤ ਹੀ ਮਤਲਬ ਕਿ ਇੰਪੋਰਟੈਂਟ ਚੀਜ਼ ਹੁੰਦੀ ਹੈ ਨਾ। ਕਿਉਂਕਿ ਤੁਸੀਂ ਦੇਖਣਾ ਹੁੰਦਾ ਕਿ ਉਹ ਤੁਹਾਡੇ ਸਕੂਲ ਦੇ ਲਾਗੇ ਵੀ ਆ, ਬੇਸਿਕ ਅਮੈਨਿਟੀਜ਼ ਦੇ ਲਾਗੇ ਆ, ਲਾਈਕ ਮਾਲ, ਬੈਂਕ, ਯੂ ਨੋ, ਬੱਸ ਸਟਾਪ ਐਂਡ ਸਟਫ ਲਾਈਕ ਦੈਟ। ਅਤੇ ਉਹ ਸਬਵੇ ਸਟੇਸ਼ਨ ਦੇ ਵੀ ਲਾਗੇ ਹੋਣਾ ਚਾਹੀਦਾ, ਤੁਹਾਡੇ ਕੰਮ ਤੋਂ ਵੀ ਲਾਗੇ ਹੋਣਾ ਚਾਹੀਦਾ ਵਾ। ਸੋ ਜਿਹੜੀ ਲੋਕੇਸ਼ਨ ਉਹ ਬਹੁਤ ਹੀ ਮਤਲਬ ਕਿ ਇੰਪੋਰਟੈਂਟ ਚੀਜ਼ ਹੁੰਦੀ ਆ। ਸੋ ਆਪਾਂ ਸਸਤੇ ਨੂੰ ਕੀ ਕਰਨਾ, ਜੇ ਉਹ ਆਪਣੇ ਹਾਈਵੇ ਤੋਂ ਦੂਰ ਹੋਵੇ, ਮਤਲਬ ਜਾਂ ਬੱਸ ਸਟਾਪ ਤੋਂ ਦੂਰ ਹੋਵੇ, ਜੇ ਤੁਹਾਨੂੰ 15-20 ਮਿੰਟ ਆਪਣੇ ਤੁਰਨ ਨੂੰ ਹੀ ਲੱਗ ਗਏ ਬੱਸ ਸਟਾਪ 'ਤੇ ਪਹੁੰਚਣ ਵਾਸਤੇ, ਅਤੇ ਤੁਸੀਂ ਸਸਤੀ ਬੇਸਮੈਂਟ ਨੂੰ ਕੀ ਕਰਨਾ, ਸ਼ੋਰ ਤੁਸੀਂ ਪੈਸੇ ਸੇਵ ਕਰਦੇ, ਬਟ ਨਾਲ ਦੇ ਨਾਲ ਤੁਸੀਂ ਆਪਣਾ ਟਾਈਮ ਵੀ ਵੇਸਟ ਕਰਦੇ ਪਏ, ਹੈ ਨਾ। ਸੋ ਇੰਨਾ ਸੌਖਾ ਨਹੀਂ ਹੁੰਦਾ ਹੈਗਾ ਬਦਲਣਾ ਵੀ, ਕਈ ਚੀਜ਼ਾਂ ਕੰਸੀਡਰ ਕਰਨੀਆਂ ਪੈਂਦੀਆਂ ਵਾ। ਅਤੇ ਇਹੀ ਸੀਗਾ ਮੇਰਾ ਪਰਸਨਲ ਆਪਣੇ ਓਪੀਨੀਅਨ, ਹੈ ਨਾ, ਕਿ ਤੁਸੀਂ ਕੀ ਕੰਸੀਡਰ ਮਤਲਬ ਕਿ ਕੀ ਤੁਹਾਨੂੰ ਕੰਸੀਡਰ ਕਰਨਾ ਚਾਹੀਦਾ ਵਾ। ਅਤੇ ਬਾਕੀ ਤੁਹਾਨੂੰ ਇੱਥੇ ਆਣ ਕੇ ਹੀ ਪਤਾ ਲੱਗ ਜਾਣਾ, ਜਾਂ ਜਿਹੜੇ ਇੱਥੇ ਹੈਗੇ ਹੀ ਆ ਪਹਿਲਾਂ ਉਹਨਾਂ ਨੂੰ ਤਾਂ ਪਤਾ ਹੋਣਾ ਹੀ ਹੈ ਮੇਰੇ ਹਿਸਾਬ ਨਾਲ। ਅਤੇ I think that's pretty much it. I think I covered the main parts of or like aspects, before moving I think anywhere. So guys, that's pretty much it, and hopefully ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਐਂਡ ਇਨਫੋਰਮੇਟਿਵ ਹੋਵੇ ਤੁਹਾਡੇ ਵਾਸਤੇ, ਹੈ ਨਾ। ਜਿਨ੍ਹਾਂ ਨੇ ਇੱਥੇ ਆਉਣਾ ਵਾ, ਜਿਹੜੇ ਇੱਥੇ ਪਹਿਲਾਂ ਹੀ ਹੈਗੇ ਆ, ਉਹਨਾਂ ਨੂੰ ਤਾਂ ਥੋੜ੍ਹਾ ਬਹੁਤ ਇੰਨਾ ਪਤਾ ਹੀ ਹੋਣਾ ਵਾ ਆਪਣੇ ਮੇਰਾ ਗਿਆਨ ਤੋਂ ਉਹਨਾਂ ਨੇ ਕੀ ਕਰਨਾ। ਵੈਸੇ ਉਹ ਮੇਰੇ ਨਾਲੋਂ ਜ਼ਿਆਦਾ ਸਿਆਣੇ ਹੋਣੇ ਆ। ਅਤੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਵਾ ਗਾਇਸ, ਜੇ ਤੁਸੀਂ ਇੱਥੇ ਤੱਕ ਦੇਖ ਹੀ ਲਈ ਆ, ਡੋਂਟ ਫੋਰਗੇਟ ਟੂ ਸਬਸਕ੍ਰਾਈਬ ਟੂ ਮਾਈ ਚੈਨਲ, ਡੋਂਟ ਫੋਰਗੇਟ ਟੂ ਲਾਈਕ ਦਿਸ ਵੀਡੀਓ, ਐਂਡ ਡੋਂਟ ਫੋਰਗੇਟ ਟੂ ਕਮੈਂਟ ਡਾਊਨ ਬਿਲੋ ਇਫ ਯੂ ਹੈਵ ਐਨੀ ਸਜੈਸ਼ਨਸ। ਫਿਲਹਾਲ ਅੱਜ ਦੇ ਲਈ ਇੰਨਾ ਹੀ ਆ, ਅਤੇ ਮਿਲਦੇ ਆਪਾਂ ਜਲਦੀ ਹੀ ਅਗਲੇ ਵਲੌਗ ਦੇ ਵਿੱਚ। ਟੇਕ ਕੇਅਰ ਗਾਇਸ, ਸਟੇ ਸੇਫ, ਪੀਸ।